ਅੱਲਾ ਤੋਬਾ ਕਰ ਲੈਂਦਾ ਵਾਂ, ਘਰ ਦਾ ਪਾਣੀ ਭਰ ਲੈਂਦਾ ਵਾਂ, ਅੱਲਾ ਤੋਬਾ ਕਰ ਲੈਂਦਾ ਵਾਂ, ਘਰ ਦਾ ਪਾਣੀ ਭਰ ਲੈਂਦਾ ਵਾਂ, ਪੋਤੀਆਂ ਪੋਤੇ ਫੜ ਲੈਂਦਾ ਵਾਂ, ਉਹਨਾਂ ਨੂੰ ਵੀ ਸੌਣ ਦਾ ਕਹਿੰਦਾ, ਬੂਹੇ ਅੱਗੇ ਝਾੜੂ ਦਿੰਦਾ, ਥੱਕ ਟੁੱਟ ਕੇ ਲੰਮੇ ਪੈਂਦਾ, ਉਹਨੇ ਮੈਂ ਘਰ ਵਿੱਚ ਵਿਹਲਾ ਰਹਿੰਦਾ, ਥੱਕ ਟੁੱਟ ਕੇ ਲੰਮੇ ਪੈਂਦਾ, ਉਂਝ ਮੈਂ ਘਰ ਵਿੱਚ ਵਿਹਲਾ ਰਹਿੰਦਾ, ਅਤੇ ਪੜ੍ਹ ਕੇ ਜਦੋਂ ਨਮਾਜ਼ ਮੈਂ ਆਉਂਦਾ, ਪੋਤੀਆਂ ਪੋਤੇ ਉਂਗਲੀ ਲਾਉਂਦਾ, ਖੇਡਣ ਵਿੱਚ ਗਰਾਊਂਡ ਲਿਜਾਂਦਾ, ਉਹ ਖੇਡ ਖੇਡ ਕੇ ਥੱਕ ਜਾਂਦੇ ਨੇ, ਫਿਰ ਉਹ ਮੈਨੂੰ ਇਹ ਆਉਂਦੇ ਨੇ, ਬਾਬਾ ਜੀ ਹੁਣ ਘਰ ਨੂੰ ਜਾਈਏ, ਘਰ ਚੱਲ ਕੇ ਅਤੇ ਰੋਟੀ ਖਾਈਏ, ਅਤੇ ਭੁੱਖ ਨਾ ਜਾਂਦੇ ਚੜ੍ਹਨੇ ਭਾਉਂ, ਘਰ ਆਉਂਦਿਆਂ ਨੂੰ ਛੋਟੀ ਨੂੰਹ, ਉਹ ਆਏ ਮੇਰੇ ਅੱਬਾ ਜੀ, ਡੀਕਣ ਡੇ ਸੀ ਤੁਹਾਡੀ ਧੀ, ਅੱਲਾ ਤੁਹਾਡੀ ਉਮਰ ਵਧਾਏ, ਤੁਹਾਨੂੰ ਤੱਤੀ ਵਾਹ ਨਾਲ ਆਏ, ਅਤੇ ਸਾਡਾ ਵੀ ਇੱਕ ਕੰਮ ਕਰਿਆ, ਉਹ ਸ਼ਹਿਰੋਂ ਜਾ ਕੇ ਰੰਗ ਲਿਆਓ, ਲੈ ਕੇ ਰੰਗ ਤਾਂ ਛੇਤੀ ਆਉਣਾ, ਰੋਟੀ ਭਾਵੇਂ ਆਣ ਕੇ ਖਾਣਾ, ਲੈ ਕੇ ਰੰਗ ਤਾਂ ਛੇਤੀ ਆਉਣਾ, ਰੋਟੀ ਭਾਵੇਂ ਆਣ ਕੇ ਖਾਣਾ, ਜਾ ਕੇ ਸ਼ਹਿਰ ਮੈਂ ਪੈ ਗਿਆ ਭੁੱਲੀ, ਰੰਗ ਵਾਲੀ ਦੁਕਾਨ ਨਹੀਂ ਖੁੱਲ੍ਹੀ, ਹੱਟੀ ਵਾਲੇ ਲਾਈ ਸੀ ਚਾਬੀ, ਮੰਗਿਆ ਉੱਤੋਂ ਰੰਗ ਗੁਲਾਬੀ, ਲੈ ਕੇ ਰੰਗ ਮੈਂ ਘਰ ਨੂੰ ਆਇਆ, ਪੈਰ ਨਹੀਂ ਹਾਲੇ ਬੂਹੇ ਪਾਇਆ, ਵੇਖ ਕੇ ਆਉਂਦੀ ਮੇਰੀ ਬੁੱਢੀ, ਕਿੱਥੋਂ ਆਇਆ ਜਾਨੂੰ ਦਿਲ ਦਾ, ਜਿਹਨੂੰ ਫਿਕਰ ਜ਼ਰਾ ਨਹੀਂ ਬਿਲਦਾ, ਆ ਮੈਨੂੰ ਨਾ ਕੋਈ ਗੱਲ ਸੁਣਾਉਣਾ ਬਿਲਦਾ, ਯੱਬ ਮੁਕਾ ਕੇ ਆਉਣਾ, ਫਿਰ ਕੋਈ ਤੁਹਾਨੂੰ ਕੰਮ ਨਹੀਂ ਕਹਿਣਾ, ਬੇਸ਼ੱਕ ਤਾਸ਼ 'ਤੇ ਬੈਠੇ ਰਹਿਣਾ, ਅਤੇ ਤੁਰ ਪਿਆ ਮੈਂ ਭੁੱਖਾ ਪਾਉਣਾ, ਹੁਣ ਨਹੀਂ ਘਰ ਨੂੰ ਵਾਪਸ ਆਉਣਾ, ਤੁਰ ਪਿਆ ਮੈਂ ਭੁੱਖਾ ਪਾਉਣਾ, ਹੁਣ ਨਹੀਂ ਘਰ ਨੂੰ ਵਾਪਸ ਆਉਣਾ, ਬਹਿ ਗਿਆ ਵੇਖ ਕੇ ਬੈਂਕ ਦੀ ਥੰਮੀ, ਲੈਨ ਸੀ ਵਾਹਵਾ ਲੱਗੀ ਲੰਮੀ, ਬੁੜੀਆਂ ਵੀ ਸੀ ਉੱਥੇ ਆਈਆਂ, ਕਈਆਂ ਨੇ ਖੁਸ਼ਬੂਆਂ ਲਾਈਆਂ, ਮੈਂ ਵੀ ਕੋਈ ਆਉਣ ਦੀ ਵੇਖਾਂ, ਜਿਹੜੀ ਹੋਈ ਮੈਨੂੰ ਜਾਣ ਦੀ ਵੇਖਾਂ, ਆਖਰ ਇੱਕ ਨੇ ਆਣ ਕੋ ਆਇਆ, ਬਿੱਲ ਨਹੀਂ ਜਮ੍ਹਾਂ ਕਰਾਇਆ ਤਾਇਆ, ਆ ਬਿੱਲਣ ਪੈਸੇ ਉਰੇ ਫੜਾਓ, ਤੁਸੀਂ ਭਾਵੇਂ ਹੁਣ ਘਰ ਨੂੰ ਜਾਓ, ਉਹ ਕਹਿੰਦਾ ਛਾਲ ਆ ਧੀਏ ਖੁਸ਼ੀਆਂ ਪਾਵੇਂ, ਡੋਲੀ ਪੈ ਕੇ ਸਹੁਰੇ ਜਾਵੇਂ, ਗੋਦੀ ਦੇ ਵਿੱਚ ਪੁੱਤ ਖੜਾਵੇਂ, ਅੱਲਾ ਤੇਰਾ ਜੀਵੇ ਹਾਣੀ ਲੈ ਕੇ ਮੈਂ ਰਸੀਦ ਹੈ ਜਾਣੀ, ਅਤੇ ਦੇ ਕੇ ਬਿੱਲ ਮੈਂ ਘਰ ਨੂੰ ਆਇਆ, ਵੱਡੀ ਨੂੰਹ ਨੇ ਫਰਮਾਇਆ, ਅੱਬਾ ਤੈਨੂੰ ਵੇਖ ਖਲੋਤੀ ਆਈ ਸਕੂਲੋਂ, ਨਹੀਂ ਉਹ ਪੋਤੀ, ਛੇਤੀ ਨਾਲ ਸਕੂਲੇ ਜਾਓ, ਪੋਤੀ ਲੈ ਕੇ ਘਰ ਨੂੰ ਆਓ, ਲੈ ਕੇ ਪੋਤੀ ਘਰ ਨੂੰ ਆਇਆ, ਮਾਂ ਨੇ ਗਲ 'ਚੋਂ ਬਸਤਾ ਲਾਇਆ, ਚੁੰਮਿਆਂ ਚੱਟਿਆ, ਸੀਨੇ ਲਾਇਆ, ਬਰਗਰ ਉਹਦੇ ਹੱਥ ਬਣਾਇਆ, ਮੈਨੂੰ ਕਿਸੇ ਨੇ ਕਹਾ ਨਹੀਂ ਪਾਇਆ, ਅਤੇ ਵਿਹੜੇ ਵੇਸੀ ਮੰਜੀ ਡੱਠੀ, ਚਾਦਰ ਉੱਤੋਂ ਕੀਤੀ ਇਕੱਠੀ, ਮੰਜੀ ਦੇ ਨਾਲ ਲੱਕਜੂ ਲਾਇਆ, ਪਾਸੇ ਮਾਰ ਥਕੇਵਾਂ ਲਾਇਆ, ਅਤੇ ਸਾਰੇ ਆ ਕੇ ਇਹੋ ਹੀ ਕਹਿਣ, ਜਾਣਾ ਨਹੀਂ ਜੀ ਹਾਂਡੀ ਲੈਣ, ਉਹ ਬੁੱਢੀ ਮੇਰੀ ਲਾਗੇ ਆਈ, ਖਿੱਚ ਕੇ ਬਾਂਹ ਮੈਂ ਕੋਲ ਬਿਠਾਈ, ਉਹ ਸਾਨੂੰ ਵੀ ਗੱਲ ਸੁਣਾਉਣ ਦੇ, ਨਾ ਘਰ ਇੱਦਾਂ ਜਾਣ ਦੇ, ਘਰ ਨੂੰ ਮਾਂ ਪੁੱਤਰ ਹਾਣ ਦੇ, ਭਲੀਏ ਤੇਰੇ ਚਾਲੇ ਆ ਛਿੱਤਰ ਖਾਣ ਦੇ, ਉਹ ਖੋਤੇ ਵਾਂਗੂ ਜ਼ੁਲਫੀ ਵਾਇਆ, ਕਿਸੇ ਨਹੀਂ ਚਾਹ ਦਾ ਕੱਪ ਪਿਆਇਆ, ਉਹ ਰੋਟੀ ਦੇ ਦਿਓ ਤੁਹਾਨੂੰ ਕਹਿੰਦਾ, ਮੰਨਿਆ ਘਰ ਵਿੱਚ ਵਿਹਲਾ ਹੀ ਰਹਿੰਦਾ।